कश्मीरू बाई पत्नी तारा सिंह जो कि पिंड कुल्ला जिला फाजिलका दी रहन वाली है, मैं ते उसका पति दोनों हैंडीकैप हाँ। मेरे दो भरा करनैल सिंह ते बलविंदर सिंह जो कि पिंड नूरेके दे रहन वाले हन। साडी सांझी मालकी जमीन 2 किले है, जिस विचों कश्मीरा बाई नू 3 कनाला 16 मरले जमीन आउंदी है, पर मेरे भरावां ने उस नीचो भी मैनू 3 कनाला 2 मरले ही जमीन दित्ती है। मेरे बचदे 14 मरले मेरे भरा मैनू जमीन दे नहीं रहे, जिस करके मैं बहुत परेशान हाँ ते साडी सुनवाई किते भी नहीं हो रही। मैं ते मेरा पति दोनों नू पोलिया है, सानू दर दर दिया ठोकरा मिल रही हन। जदों असी थाना अमीर खास रिपोर्ट दित्ती ता उन्हां ने सानू कहा तुहानू थाना गुरु हरसाए लगदा है। जद असी थाना गुरु हरसाए रिपोर्ट दित्ती ता पुलिस कहंदी तुसी जमीन कोल चलो, असी बस आए पर पुलिस उत्थे नहीं आई। पुलिस कहंदी परचा कर देंगे पर अजे कुछ नहीं होया। असी तहसीलदार कोल गए ता उसने पटवारी कोल भेज दिता। जदों असी पटवारी नू पुछया ता पटवारी कहंदा मेरी बदली हो गई है, इत्थे नवा पटवारी आएगा ता उस तो कम करवा लेना। असी दोनों पति पत्नी अपाहज हाँ, असी दर दर दिया ठोकरा खा रहे हाँ, साड़ी प्रशासन सुनवाई नहीं कर रहा। गुरु हरसाए ऑनलाइन अमर सिंह। सत श्री अकाल जी, असी पिंड पहुँचे कुल्ले जिथे दो जी जो कि हैंडीकैप ने, बेचारे दोनों बहुत आन जान तो बहुत परेशान ने। उन्हों की जमीन का जो कि बनता हिस्सा है वो इन्हों मिल रहा करनैल सिंह कश्मीर सिंह जो कि ये ब्रदर ने, बलविंदर सिंह इनका भरा है, वो किसी के मगर ला के आदि चाचे दया के मगर ला के इन्हों जो बनती जमीन का हिस्सा जोड़ा जोड़ा है नहीं मिल रहा। तो असी इन्होंने गल करते हाँ जी भैन जी, करनैल सिंह बलविंदर सिंह जमीन नहीं दे सकते। 3 कनाला 16 मरले आई है, तो 3 कनाला 2 मरले दिते ने तो दूजे नहीं देंगे, तो लोगों के मगर अलग अलग देते आते। असी कित मर्जी भाज लो अं नहीं दे सकते, ना पानी देंगे ना कुछ देंगे, खाली पई है जमीन। तो ठेका साधा 7 साल खा गए ने, तो कहें 2 गट्टे 2 कनाले निकलते हैं, 16 मरले कढ़ के लेंदे कणक ते 2 गट्टे निकलते ने। तो सानू दबाव पा दे थके ना, सानू आ गूठा ला दो, आके अहीं गूठे नहीं लाए, साडे ना करा दो। तो मुलाजम कड़े ने रिश्वत मंगते ने, तो साधे तो आते कितने मर्जी पा लो अं नहीं गल सुनते, तो ना सानू रिश्वत चाहिए दीए। तो उन्हें रिश्वत देते तो उन्हें आदि वाल की है भी कितने मर्जी टप लें तू ही इन्ना गल सुनया है, उन्होंने देते पैसे टका। केड़ा थाना लगता तो सानू अमीर खास लगता है। पिंड जेड़ा दुल्ले की है, दुल्ले के पिंड थोड़ा जमीन का रौला है, उत्थे नूरे के जेड़ा पिंड का जेड़ा रौला थोड़ा जमीन का केड़ा थाना लगता? गुरु सार उन्हां लगता है, सानू अमीर खास लगता है, तो करनैल सिंह तो बलविंदर सिंह उन्हां गुरु सार लगता है। ਤੁਸੀਂ ਗੁਰੂ ਸਾਹਿਬ ਗਏ ਸੀ? ਹਾਂਜੀ ਗਏ ਸੀ, ਤੇ ਅਸੀਂ ਆਂਦੇ ਆਖੇ ਅਸੀਂ ਆਵਾਂਦੇ ਤੇ ਅਸੀਂ ਖਲੋ ਖਲੋ ਧੁੱਪੇ ਬਹਿ ਰੋ ਭੁੱਖੇ ਪਾਣੇ ਤੇ ਨਾ ਸਦ ਗੱਲ ਹੁੰਦੇ ਨੂੰ ਕੁਛ ਆਖੇ ਆਉਂਦੇ ਪਏ ਅਸੀਂ ਤੋਂ ਤਾਂ ਕੰਮ ਕਰਨਾ ਹੈ ਤੇ ਅਸੀਂ ਖਲੋ ਖਲੋ ਤੇ ਗੱਲ ਕੋਈ ਆ। ਕਿਹੜੇ ਥਾਣੇਦਾਰ ਦੀ ਡਿਊਟੀ ਲੱਗੀ ਸੀ ਜਿਹੜਾ ਕਹਿੰਦਾ ਸੀ ਆ ਰਿਹਾ? ਐਸ ਸਾਹਿਬ ਨਹੀਂ, ਅੱਛਾ ਠੀਕ ਹੈ, ਐਸ ਸਾਹਿਬ ਤੇ ਇੱਕ DFC। पेश होए उन्हें फोन भी करी मैं अज सूत्र नहीं आता, आप ला देने तो परचा कर देने, मैं चल तू परचा कर दे। फिर उस बाद आता मैं करी अज आता तुझ चलो बहर चलो खेत आ जमीन बेच, असी उत्तर खलो के 2:30 बजे असं घरें आए। फिर मैं फोन किया एच साहब ने, आता तुम चलो आता मैंने सूत्र आते आप उन्होंने परचे कर देने, मैं चल परचे कर दे। साड़ी गल कोई नहीं सुन, सानू खराब की खले ने पंजे के जा भी है वो चाह 400 बयान लेंदे ने लैक लेंदे ने, आते हूँ जाओ
ਉਹਦਾ ਪਿਆ ਬਿਆਨੇ ਲਿਖ ਲੈਣੇ ਚਾਰ ਸਵੀਰ ਨੇ ਸਾਨੂੰ ਗੋਟੇ ਲਵਾ ਲੈਂਦੇ ਨੇ ਆਹ ਚੱਕ ਤੇ ਲਿਆਉਣੇ ਕੁਝ ਨਾ ਚੁੱਕਦੇ ਪਏ ਨਾ ਕੁਛ ਲਾਰੇ ਲਾਏਗਾ ਉੱਧਰ ਪੈਸੇ ਖਾ ਲੈਂਦੇ ਨੇ ਸਾਡੀ ਗੱਲ ਕੋਈ ਨਹੀਂ ਸੁਣਦੇ ਪਏ ਕਿਤੇ ਆਉਂਦੇ ਤੁਸੀਂ ਜਾਓ ਡੀ ਐਫ ਸੀ ਦੂਜੇ ਗੁਰੂ ਸਰ ਜਾਓ ਕੇਸ ਲਾ ਦਿਓ ਕਿਤੇ ਆਉਂਦੇ ਤੁਸੀਂ ਡੀ ਸੀ ਦੇ ਪੇਸ਼ ਹੋ ਸਾਡੀ ਗੱਲ ਕੋਈ ਨਹੀਂ ਸੁਣਦੇ ਪਏ ਅਤੇ ਠੇਕਾ ਵੀ ਮੈਨੂੰ ਨਹੀਂ ਦਿੱਤਾ ਨੇ 7 ਸਾਲਾਂ ਦਾ ਅਤੇ 55,000 ਮੇਰੇ ਕੋਲ ਪਹਿਲਾਂ ਇਹਨਾਂ ਕੋਲ ਮਿਲਿਆ ਉਹ ਵੀ ਨਹੀਂ ਮੈਨੂੰ ਦਿੱਤਾ ਨੇ ਅਤੇ 70,000 ਹੁਣ ਦਿੱਤਾ ਹੈ ਅਤੇ ਨਜਾਇਜ਼ ਮੇਰੇ ਕੋਲ ਪੈਸੇ ਖਾਧੇ ਜਾਂਦੇ ਨਜਾਇਜ਼ ਅਸੀਂ ਦੋਵਾਂ ਲੱਤਾਂ ਤੋਂ ਪੋਲੀ ਆਏਗਾ ਅਸੀਂ ਕਿੱਥੋਂ ਦੇਈਏ ਦਾਣੇ ਵੇਚ ਕੇ ਉਹਨਾਂ ਨੂੰ ਇਕੱਠੇ ਕਰਕੇ ਦਿੱਤੇ ਕਿ ਲੋਕਾਂ ਕੋਲ ਮੰਗ ਤਾਂ ਦਿੱਤੇ ਨੇ ਪੈਸੇ ਅਤੇ ਕਿਹੜਾ ਕੋਈ ਸਾਂਦਲ ਜਾਵੀਦਾ ਉਹਨੂੰ ਵੀ ਧਮਕੀਆਂ ਮਾਰਦੇ ਨੇ ਕਹਿੰਦੇ ਤੇਰੇ 'ਤੇ ਹੋਵੇਗੀ 400 ਦਾ ਕੇਸ ਕਰਦੇ ਨੇ ਉਹਨਾਂ ਕਰ ਦਿਉ ਕਿਤੇ ਦੱਸਦੇ ਪਟਵਾਰੀ 'ਤੇ ਕੇਸ ਅਸੀਂ ਲਾ ਦਿੰਦੇ ਉਹਨੇ ਜ਼ਮੀਨ ਤੁਹਾਡੀ ਬਾਹਲੀ ਬਣਵਾਈ ਹੈਗੀ ਉਹ ਆਉਂਦਾ ਮੈਂ ਤੁਹਾਡੀ ਜਿਹੜੀ ਉਹਦੀ ਕਾਗਜ਼ਾਂ 'ਚ ਉਹ ਮੈਂ ਲਿਖੀ ਹੈਗੀ ਉਹ ਆਉਂਦਾ ਤੇਰੇ 'ਤੇ ਕੇਸ ਲਾ ਦੇ ਤੂੰ ਜ਼ਮੀਨ ਇਹਨੂੰ ਪੈਸੇ ਖਾ ਕੇ ਅਤੇ ਉਹਨੇ ਜ਼ਮੀਨ ਬਾਹਲੀ ਬਣਾਈ ਹੈਗੀ ਹੈ ਉਹ ਆਉਂਦਾ ਕੋਈ ਨਹੀਂ ਤੁਸੀਂ ਲਾ ਦਿਓ ਕੇਸ ਲਾ ਦਿਓ ਅਸੀਂ ਬੜੇ ਥੱਕੇ ਖਾ ਕੇ ਸਾਂਦਲ ਜਾਵੇ ਤਾਂ ਉਹਨੂੰ ਵੀ ਧਮਕੀਆਂ ਮਾਰਦੇ ਨੇ ਦਬਾਅ ਪਾਉਂਦੇ ਨਾ ਸਾਨੂੰ ਪਾਣੀ ਦਿੰਦੇ ਪਏ ਆਉਂਦੇ ਕਿੱਥੇ ਮਰਜ਼ੀ ਪਾ ਦੇਣਾ ਤੁਹਾਨੂੰ ਪਾਣੀ ਦੇਣਾ ਨਾ ਕੁਛ ਕਰਨਾ ਆਉਂਦਾ ਕਾਲਾ ਮੇਰਾ ਹਿੱਲਾ ਹੁਣ ਕਿਹੜੇ ਮੈਂ ਪੈਸੇ ਦਿੱਤੇ ਨੇ ਅਤੇ ਉਹ ਵੀ ਖਰ ਕਿਵੇਂ ਮੁਸ਼ਕਲ ਦਿੱਤੇ ਨੇ ਮੇਰਾ ਵੀ ਕਾਲਾ ਹਿੱਲਾ ਹੈਗਾ ਨਾ ਮੇਰੀ ਜ਼ਮੀਨ ਹੁਣ ਖਾਲੀ ਪਈ 3 ਕਨਾਲਾਂ 'ਚ 2 ਮਰਲੇ ਅਤੇ ਬਾਕੀ ਕਿਹੜੇ ਉਹ ਮੈਨੂੰ ਜ਼ਮੀਨ ਹੀ ਦਿੰਦੇ ਪਏ ਆਉਂਦੇ ਕਿਤੇ ਮਰਜ਼ੀ ਪਾ ਜਾ ਤੈਨੂੰ ਜ਼ਮੀਨ ਨਹੀਂ ਦੇ ਉਹ ਨਹੀਂ ਦੇਣੀ ਉਹ ਮਗਰ ਲਾਈ ਖਾਣਾ ਸਰਜੀਤ ਸਿੰਘ ਜੰਗ ਸਿੰਘ ਤਬਲਿੰਦਰ ਸਿੰਘ ਅਤੇ ਉਹ ਧਮਕਿਓ ਵੀ ਮਾਰਦਾ ਕਰੈਲ ਸਿੰਘ ਸਾਨੂੰ ਆਉਂਦਾ ਚੰਗਾ ਤੁਹਾਨੂੰ ਪੁੱਛਾਂਗੇ ਤੁਹਾਨੂੰ ਅਸੀਂ ਜਾਨੂੰ ਮਾਰ ਦੇਵਾਂਗੇ ਤੁਸੀਂ ਜ਼ਮੀਨ 'ਚ ਵੜੇ ਤਾਂ ਲੱਤਾਂ ਤੋੜ ਦੇਵਾਂਗੇ ਤੂੰ ਜ਼ਮੀਨ 'ਚ ਵੜ ਕੇ ਵੇਖੋਗਾ ਬੜੀਆਂ ਧਮਕੀਆਂ ਮਾਰਦੇ ਬਹੁਤ ਬਹੁਤ ਧਮਕਿਆ ਅਸੀਂ ਦੋਵੇਂ ਲੱਤਾਂ ਨਾ ਅਸੀਂ ਸੋਟੀ ਚੁੱਕ ਸਕਦੇ ਨਾ ਅਸੀਂ ਹੇਠ ਚੁੱਕ ਸਕਦੇ ਸਾਨੂੰ ਬਹੁਤ ਧਮਕੀਆਂ ਮਾਰੀ ਜਾਂਦੇ ਨੇ ਅੱਛਾ ਡੀ ਐਫ ਸੀ ਉਹ ਵੀ ਤੁਸੀਂ ਤਹਿਸੀਲਦਾਰ ਕੋਲ ਗਏ ਤੁਸੀਂ ਤਹਿਸੀਲਦਾਰ ਨੇ ਤੁਹਾਡੀ ਕੋਈ ਗੱਲ ਸੁਣੀ ਹੈ ਤਹਿਸੀਲ ਅਸੀਂ ਤਹਿਸੀਲਦਾਰ ਨੇ ਮੋਹਰ ਲਵਾਏ ਆਉਂਦੇ ਤੁਸੀਂ ਹੁਣ ਜਾਓ ਤਾਂ ਪਟਵਾਰੀ ਕੋਲ ਤਾਂ ਪਟਵਾਰੀ ਸਾਨੂੰ ਆਉਂਦੇ ਵੀ ਉਹ ਆਉਂਦੇ ਘਰੇ ਮੁੰਡੇ ਰੱਖੇ ਹੋਏ ਸੀ ਆਉਂਦਾ ਪਟਵਾਰੀ ਇੱਥੇ ਕੋਈ ਨਹੀਂ ਹੈਗਾ ਆ ਸੀਲੇ ਗਿਆ ਸੀ ਉੱਧਰ ਗਏ ਪਕਾਈ ਕਰਦੇ ਗਏ ਧੁੱਪ 'ਚ ਭੁੱਖੇ ਪਾਉਣੇ ਉੱਧਰ ਆਇਆ ਤਾਂ ਪਟਵਾਰੀ ਉੱਤੇ ਬੈਠਾ ਹੋਇਆ ਸੀ ਆਉਂਦੇ ਹੁਣ ਤੁਸੀਂ ਜਾਓ ਅਤੇ ਪਰਸੋਂ ਆ ਜਾਵੇ ਪਰਸੋਂ ਕੋਈ ਕਈ ਟੱਪ ਗਏ ਆਉਂਦਾ ਪਟਵਾਰੀ ਮੇਰੀ ਬਦਲੀ ਹੋ ਗਈ ਪਟਵਾਰੀ ਆਇਆ ਨਹੀਂ 4 ਮਹੀਨੇ ਲਾ ਲਈ ਨਹੀਂ ਪਟਵਾਰੀ ਆਇਆ ਬਹੁਤ ਖਰਾਬ ਕੀਤੀ ਗੱਲ ਸੁਲਿੰਦਰ ਸਿੰਘ ਉਹਦਾ ਨਾਂ ਹੈਗਾ ਚਾਂਦੀ ਵਾਲਾ ਹੈਗਾ ਸੁਲਿੰਦਰ ਸਿੰਘ ਆਉਂਦਾ ਮੇਰੀ ਬਦਲੀ ਹੋ ਗਈ ਮੈਂ ਹੁਣ ਕੁਛ ਨਹੀਂ ਕਰ ਸਕਦਾ 4 ਮਹੀਨੇ ਬਾਅਦ ਨਹੀਂ ਪਟਵਾਰੀ ਪੈਂਦਾ ਹੈਗਾ ਛਿੰਬੇ ਵਾਲਾ ਹੈਗਾ ਪਟਵਾਰੀ ਸੁਖਿੰਦਰ ਉਹਦਾ ਨਾਂ ਹੈਗਾ ਸਾਡੀ ਕੋਈ ਨਹੀਂ ਉਹ ਵੀ ਸੁਣਦਾ ਪਿਆ ਨਾ ਅਸੀਂ ਕਿਤੇ ਆਉਂਦੇ ਨੇ ਉਹ 5ਵੇਂ ਦਿਨ ਆਵਿਆ ਤਾਂ ਉਹਦਾ ਕੰਮ ਹੋ ਜਾਵੇਗਾ ਕਿਤੇ ਦੱਸਦੇ ਨੇ ਕਿਤੇ ਹੁਣ ਪਟਵਾਰੀ ਨਵਾਂ ਆਵੇਗਾ 4 ਮਹੀਨੇ ਬਾਅਦ ਹਾਲੇ ਨਹੀਂ ਪਟਵਾਰੀ ਬੈਠਾ ਹੈਗਾ 5ਵੇਂ ਦਿਨ ਪਟਵਾਰੀ ਬਹਿ ਜਾਂਦਾ ਹੈਗਾ ਬਹੁਤ ਖਰਾਬ ਕੀਤੀ ਗੱਲ ਨੇ ਕਿਹੜੇ ਮੁੰਡੇ ਰੱਖ ਕੇ ਉਹ ਕੂੜ ਮਾਰਦੇ ਨੇ ਉਹ ਤਾਂ ਚਾਹਤੀਆਂ ਮਾਰ ਮਾਰ ਪੈਂਦੇ ਨੇ ਆਉਂਦੇ ਉਹ ਖਾਲੀ ਖਲੇ ਨੇ ਉਹ ਪਟਵਾਰੀ ਉੱਧਰ ਗਿਆ ਵੈ ਸੀਲੇ ਗਿਆ ਵੈ ਕਿੱਧਰ ਕਿੱਧਰ ਦੱਸਦੇ ਨੇ ਸਾਡੀ ਗੱਲ ਕੋਈ ਨਹੀਂ ਸੁਣਦੇ ਇਹ ਗਰੀਬ ਪਰਿਵਾਰ ਹੈ ਵਿਚਾਰਾ ਹੈਂਡੀਕੈਪ ਹੈ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦੀ ਗੱਲਬਾਤ ਸੁਣਨੀ ਜਾਂ ਕਿਸੇ ਦੀ ਡਿਊਟੀ ਲਾ ਕੇ ਅਤੇ ਇਹਨਾਂ ਦਾ ਜੋ ਮਸਲਾ ਇਹਨਾਂ ਦਾ ਮਸਲਾ ਹੱਲ ਕਰਾਇਆ ਜਾਵੇ ਕੈਮਰਾਮੈਨ ਦੇ ਨਾਲ ਅਮਰ ਸਿੰਘ ਫਾਸਟ ਨਿਊਜ਼ ਇੰਡੀਆ ਗੁਰੂ ਅਰਸਾ